ਜੀ ਹਾਂ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਹੁਣ ਸਮਾਂ ਹੋ ਗਿਆ ਪ੍ਰੋਗਰਾਮ ਖਬਰ 'ਤੇ ਨਜ਼ਰ, ਬਲਦੇਵ ਪੰਨੂ ਜੀ ਦੇ ਨਾਲ। ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਖਬਰ 'ਤੇ ਨਜ਼ਰ ਦੇ ਸਪਾਂਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਖਾਲਸਾ ਇੰਸ਼ੋਰੈਂਸ ਸੈਨੋਜ਼ੇ ਤੋਂ, ਗੁਰਦੀਪ ਸਿੰਘ ਬਿਰਦੀ ਕਲੋਵਿਸ ਤੋਂ, ਇਸ਼ਾਨਜੀਤ ਸਿੰਘ ਖਲੋਟੀ ਯੂਬਾ ਸਿਟੀ ਤੋਂ, ਸਤਨਾਮ ਸਿੰਘ ਸ਼ੇਰਗਿੱਲ ਸੈਲਮਾ ਤੋਂ, ਬਹਾਦਰ ਸਿੰਘ ਗਿੱਲ ਜੀ ਫੈਲਰ ਤੋਂ, ਰਣਵੀਰ ਸਿੰਘ ਰਾਣਾ ਬੇਕਰਸਫੀਲਡ ਤੋਂ, ਅਤੇ ਗੁਰਬੀਰ ਸਿੰਘ ਬਰਾੜ ਫਰੈਜ਼ਨੋ ਤੋਂ, ਅਤੇ ਸ਼ਿਕਾਗੋ ਪੀਜ਼ਾ ਵਿਦ ਟਵਿਸਟ, ਜਿਹੜੇ ਹਰ ਤਰ੍ਹਾਂ ਦੇ ਵੈਜੀ ਅਤੇ ਨੋਨ ਵੈਜ ਇੰਡੀਅਨ ਸਟਾਈਲ ਪੀਜ਼ਾ ਔਡਰ ਕਰ ਸਕਦੇ ਹੋ। ਇਹਨਾਂ ਦਾ ਸਵਾਦ ਵੀ ਲੈ ਸਕਦੇ ਹੋ। ਪੀਜ਼ਾ ਔਡਰ ਕਰਨ ਲਈ ਵਿਜ਼ਿਟ ਕਰੋ ਸ਼ਿਕਾਗੋ ਪੀਜ਼ਾ ਟਵਿਸਟ .com ਅਤੇ 10% ਔਫ ਕੂਪਨ ਲਈ ਡਿਸਕਾਊਂਟ ਕੋਡ 1313। ਸਪੋਂਸਰਾਂ ਦਾ ਧੰਨਵਾਦ ਕਰਦੇ ਹਾਂ ਅਤੇ ਹੁਣ ਬਲਦੇਵ ਪੰਨੂ ਜੀ ਨੂੰ ਸਵਾਗਤ ਕਰਦੇ ਹਾਂ। ਬਲਦੇਵ ਪੰਨੂ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਜੀ ਅੱਜ ਦੇ ਪ੍ਰੋਗਰਾਮ ਵਿੱਚ ਗੱਲਬਾਤ ਜਿਹੜੀ ਉਹ ਕਰਾਂਗੇ ਜੋ ਕੁਛ ਪਿਛਲੇ 24 ਘੰਟਿਆਂ ਦੇ ਦੌਰਾਨ ਇੱਥੇ ਵਾਪਰਿਆ, ਕਿਉਂਕਿ ਚਾਹੇ ਉਹ ਸਿਆਸਤ ਹੈ ਚਾਹੇ ਇਸ ਵੇਲੇ ਚੱਲ ਰਹੀਆਂ ਜੋ ਵੀ ਮੇਨ ਅਹਿਮ ਇਸ਼ੂਜ਼ ਨੇ ਉਹਨਾਂ ਦੇ ਉੱਤੇ ਪਲ ਪਲ ਜਿਹੜੀ ਜਾਣਕਾਰੀ ਆ ਉਹ ਬਦਲ ਰਹੀ ਆ ਹੌਲੀ ਹੌਲੀ। ਸਹੀ, ਮੁਲਕ ਜਿਹੜਾ ਉਹ ਵੀ ਚੋਣਾਂ ਵੱਲ ਨੂੰ ਵਧ ਰਿਹਾ। 19 ਦੀਆਂ ਜਿਹੜੀਆਂ ਉਹ ਚੋਣਾਂ ਆ ਜਾਣਗੀਆਂ, ਉਹਦੇ ਉੱਤੇ ਜਿਹੜੀਆਂ ਤਿਆਰੀਆਂ ਨੇ ਉਹ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ, ਜਿੰਨੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਉਹ ਸਾਰੇ ਦੇ ਸਾਰੇ ਚੋਣਾਂ ਨੂੰ ਮੁੱਖ ਰੱਖ ਕੇ ਨੇ। ਇਸੇ ਕਰਕੇ ਅੱਜ ਭਾਰਤ ਬੰਦ ਹੈ ਔਰ ਜਿਹੜੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਹੋ ਰਹੇ ਵਾਧੇ ਦੇ ਵਿਰੋਧ ਦੇ ਵਿੱਚ ਜਿਹੜੀ ਕਾਂਗਰਸ ਹੈ ਉਹਨੇ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਔਰ ਇਹ ਵੀ ਪਤਾ ਲੱਗਾ ਕਿ ਵੱਖ ਵੱਖ ਸਿਆਸੀ ਪਾਰਟੀਆਂ ਨੇ ਇਹਨੂੰ ਜਿਹੜਾ ਜੀ ਭਾਰਤ ਦੇ ਬੰਦ ਨੂੰ ਸਮਰਥਨ ਕੀਤਾ। ਕਾਂਗਰਸ ਇਹ ਦਾਅਵਾ ਕਰਦੀ ਹੈ ਕਿ 21 ਪਾਰਟੀਆਂ ਨੇ ਇਸ ਸਮਰਥਨ ਨੂੰ ਸਮਰਥਨ ਦਿੱਤਾ ਜੀ ਇਸ ਭਾਰਤ ਦੇ ਬੰਦ ਨੂੰ। ਉਧਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਮੀਟਿੰਗ ਜਿਹੜੀ ਹੈ ਉਹ ਲਾਈ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਦੁਨੀਆਂ ਤੋਂ ਚੜ੍ਹਾਈ ਕਰਕੇ ਅਟਲ ਬਿਹਾਰੀ ਵਾਜਪੇਈ ਦੇ ਨਾਮ ਨੂੰ ਕੈਸ਼ ਕਰਨ ਦੀ ਆਉਂਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਜਿਹੜੀ ਆ ਉਹ ਕੋਸ਼ਿਸ਼ ਕਰਨ ਦੇ ਵਾਸਤੇ ਨਵਾਂ ਨਾਰਾ ਦਿੱਤਾ। ਹੁਣ ਅੱਛੇ ਦਿਨ ਆਉਣੇ ਵਾਲੇ ਹੈ, ਇਹ ਨਾਰਾ ਬਿਲਕੁਲ ਵੀ ਜਿਹੜਾ ਜੀ ਉਹ ਨਹੀਂ ਲਾਇਆ ਜਾਊਗਾ ਕਿਉਂਕਿ ਫਲੋਪ ਹੋ ਗਿਆ। ਡਿਜੀਟਲ ਇੰਡੀਆ ਸ਼ਾਇਦ ਨਾਰਾ ਨਹੀਂ ਲਾਇਆ ਜਾਊਗਾ ਕਿਉਂਕਿ ਫਲੋਪ ਹੋ ਗਿਆ। ਮੇਕ ਇਨ ਇੰਡੀਆ ਨਹੀਂ ਲਾਇਆ ਜਾਊਗਾ ਕਿਉਂਕਿ ਫਲੋਪ ਹੋ ਗਿਆ ਤੇ ਨਵਾਂ ਨਾਰਾ ਜਿਹੜਾ ਜੀ ਉਹ ਆ ਗਿਆ ਅਜੇ ਭਾਰਤ ਅਟਲ ਭਾਜਪਾ। ਔਰ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਵਿਰੋਧੀ ਧਿਰ ਦੇ ਉੱਤੇ ਜਿਹੜਾ ਜੀ ਉਹ ਤਾਬੜ ਤੋੜ ਹਮਲੇ ਕੀਤੇ ਔਰ ਇਹ ਵੀ ਗੱਲ ਆਖੀ ਕਿ ਮੁਲਕ ਦੇ ਹਰਮਨ ਪਿਆਰੇ ਆਗੂ ਨਰਿੰਦਰ ਮੋਦੀ ਹੋਰਾਂ ਦੇ ਨਾਲ ਵਿਰੋਧੀ ਧਿਰ ਦਾ ਜਿਹੜਾ ਜੀ ਸਿੱਧਾ ਦਸਤਪੰਜਾ ਲੱਗੂਗਾ, ਜਿਹਦੀ ਹਰਮਨ ਪਿਆਰਤਾ 70% ਤੋਂ ਵੱਧ ਹੈ ਭਾਜਪਾ ਕਹਿੰਦੀ ਔਰ 2022 ਤੱਕ ਨਿਊ ਇੰਡੀਆ ਦੀ ਸਿਰਜਣਾ ਦੇ ਵਾਸਤੇ ਇਹ ਵਚਨਬੱਧ ਹੈ। ਕੇਂਦਰੀ ਮੰਤਰੀ ਜਿਹੜਾ ਪ੍ਰਕਾਸ਼ ਜਾਵੜੇਕਰ ਹੈ ਉਹਨੇ ਇਹ ਗੱਲ ਕਹੀ ਜੀ ਕਿ ਭਾਜਪਾ ਦੀ ਕੌਮੀ ਕਾਰਜਕਾਰਨੀ ਦੇ ਵੱਲੋਂ ਮਤਾ ਪਾਸ ਕੀਤੇ ਗਏ ਸਿਆਸੀ ਮਤੇ ਵਿੱਚ ਕਿਹਾ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਇੱਕ ਅਜਿਹਾ ਭਾਰਤ ਸਿਰਜਣ ਜਾ ਰਿਹਾ ਹੈ ਜਿੱਥੇ ਗਰੀਬੀ, ਜਾਤੀਵਾਦ, ਭ੍ਰਿਸ਼ਟਾਚਾਰ, ਫਿਰਕਾ ਪ੍ਰਸਤੀ ਇਹਦੇ ਲਈ ਕੋਈ ਥਾਂ ਨਹੀਂ ਹੋਊਗੀ। ਜਦੋਂ ਕਿ ਵਿਰੋਧੀ ਧਿਰ ਦਾ ਇੱਕੋ ਇੱਕ ਏਜੰਡਾ ਮੋਦੀ ਨੂੰ ਜਿਹੜਾ ਜੀ ਉਹ ਰੋਕਣਾ ਔਰ ਭਾਜਪਾ ਨੇ ਦਾਅਵਾ ਕੀਤਾ ਕਿ 2019 ਦੇ ਵਿੱਚ ਜ਼ਿਆਦਾ ਸੀਟਾਂ ਦੇ ਉੱਤੇ ਵੋਟਾਂ ਜਿਹੜੀਆਂ ਲੈ ਕੇ ਸੱਤਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਮੁੜ ਕੇ ਜਿਹੜੀ ਜੀ ਉਹ ਪਰਤੂਗੀ। ਵੇਖਦੇ ਹਾਂ ਇਹ ਨਾਰਾ ਜਿਹੜਾ ਜੀ ਇਹ ਕਿੰਨਾ ਕੁ ਜਿਹੜਾ ਕਾਰਗਰ ਸਾਬਤ ਹੁੰਦਾ। ਖਾਸ ਤੌਰ ਦੇ ਉੱਤੇ ਵੱਖ ਵੱਖ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਘਿਰੀ ਪਈ ਭਾਰਤੀ ਜਨਤਾ ਪਾਰਟੀ ਦੇ ਵਾਸਤੇ ਇਹ ਨਵਾਂ ਨਾਰਾ ਕੋਈ ਨਵੀਂ ਰੂਹ ਜਿਹੜੀ ਹੈ ਜੀ ਉਹ ਫੂਕਦਾ। ਉੱਧਰ ਜਿਹੜੀਆਂ ਕਨਸੋਆਂ ਨੇ ਉਹ ਪੱਕੀਆਂ ਹੁੰਦੀਆਂ ਜਾ ਰਹੀਆਂ ਨੇ ਕਿ ਯਸ਼ਵੰਤ ਸਿਨਹਾ ਤੇ ਸ਼ਤਰੂਘਨ ਸਿਨਹਾ ਝਾੜੂ ਜਿਹੜਾ ਜੀ ਉਹ ਫੜ ਸਕਦੇ ਆ ਔਰ ਇਹ ਦੋਨੋਂ ਜਿਹੜੇ ਆ ਦਿੱਲੀ ਤੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇਹਨਾਂ ਨੂੰ ਉਤਾਰ ਸਕਦੀ ਹੈ। ਦਿੱਲੀ ਦੀਆਂ ਜਿਹੜੀਆਂ ਲੋਕ ਸਭਾ ਸੀਟਾਂ ਨੇ ਉਹਨਾਂ ਦੇ ਉੱਤੇ ਦੋ ਇਸ ਤਰ੍ਹਾਂ ਦੀਆਂ ਸੀਟਾਂ ਨੇ ਜਿਹਨਾਂ ਦੇ ਉੱਤੇ ਅਜੇ ਪਾਰਟੀ ਨੇ ਹਲਕਾ ਇੰਚਾਰਜ ਨਹੀਂ ਲਾਇਆ। ਇਹਨਾਂ ਦੋਨਾਂ ਸੀਟਾਂ ਦੇ ਉੱਤੇ ਸਮਝਿਆ ਜਾ ਰਿਹਾ ਕਿ ਇੱਕ ਦੇ ਉੱਤੇ ਸਾਬਕਾ ਜਿਹੜੇ ਦੀ ਫਾਈਨੈਂਸ ਮਿਨਿਸਟਰ ਭਾਰਤ ਦੇ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆ ਚੁੱਕੇ ਯਸ਼ਵੰਤ ਸਿਨਹਾ ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਸ਼ਤਰੂਘਨ ਸਿਨਹਾ ਜਿਹੜੇ ਆ ਉਹ ਹੋ ਸਕਦੇ ਆ ਉਮੀਦਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਝਾੜੂ ਦੇ ਜਿਹੜਾ ਦੀ ਉਹ ਚੋਣ ਨਿਸ਼ਾਨ ਦੇ ਉੱਤੇ।
ਜਿਉਂ ਜਿਉਂ ਜਿਹੜਾ ਜੀ ਗਰੀਬੀ, ਖਰਚੇ, ਮਹਿੰਗਾਈ ਜਿਹੜੀ ਹੈ ਜੀ ਉਹ ਵੱਧ ਰਹੀ ਆ, ਤਿਉਂ ਤਿਉਂ ਲੋਕਾਂ ਦੇ ਅੰਦਰ ਜਿਹੜੀ ਜੀ ਉਹ ਫਰਸਟ੍ਰੇਸ਼ਨ ਵੱਧ ਰਹੀ ਆ, ਤੇ ਜਦੋਂ ਬੰਦੇ ਦੀ ਫਰਸਟ੍ਰੇਸ਼ਨ ਜਿਹੜੀ ਉਹ ਵੱਧਦੀ ਆ ਤੇ ਇਹਦੇ ਨਾਲ ਘਰੇਲੂ ਹਿੰਸਾ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦੇ ਵਿੱਚ ਵਾਧਾ ਹੁੰਦਾ ਹੈ, ਕਿਉਂਕਿ ਡੋਮੈਸਟਿਕ ਵਾਇਲੈਂਸ ਜਿਹੜੀ ਆ ਉਹ ਬੰਦੇ ਦੀ ਕਾਰਗੁਜ਼ਾਰੀ ਜਿਹੜੀ ਆ ਜੀ ਉਹ ਕੀ ਆ, ਉਹਦੀ ਫਾਈਨੈਂਸ਼ੀਅਲ ਹਾਲਤ ਕੀ ਆ, ਉਹ ਕਿੰਨਾ ਕੁ ਜਕੜਿਆ ਹੋਇਆ ਮੁਸ਼ਕਲਾਂ ਦੇ ਵਿੱਚ, ਡੋਮੈਸਟਿਕ ਵਾਇਲੈਂਸ ਇਹਦੇ ਨਾਲ ਜੁੜਿਆ ਹੋਇਆ ਜਿਹੜਾ ਜੀ ਇਸ਼ੂ ਆ। ਇੱਕ ਮਾਨਸਾ ਦੇ ਪਿੰਡ ਖਿਆਲਾ ਕਲਾਂ ਦੇ ਵਿੱਚ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧਿਤ ਇੱਕ ਬੰਦੇ ਨੇ ਘਰੇਲੂ ਕਲੇਸ਼ ਕਰਕੇ ਆਪਣੀ ਘਰਵਾਲੀ ਤੇ 11 ਮਹੀਨੇ ਦੇ ਬੱਚੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਤੇ ਪਿੱਛੋਂ ਉਹਨੇ ਆਪਣੇ ਆਪ ਨੂੰ ਗੋਲੀ ਜਿਹੜੀ ਸੀ ਉਹ ਮਾਰ ਲਈ। ਗੁਰਪ੍ਰੀਤ ਕੌਰ ਤੇ ਉਹਦੇ ਪੁੱਤ ਹੈਰੀ ਦੀ ਮੌਤ ਹੋ ਗਈ। ਇਸ ਘਟਨਾ ਨੂੰ ਲੈ ਕੇ ਪਿੰਡ ਤੇ ਇਲਾਕੇ ਦੇ ਵਿੱਚ ਵੱਡਾ ਜਿਹੜਾ ਜੀ ਉਹ ਸੋਗ ਹੈ। ਪਰਿਵਾਰ ਦੇ ਵਿੱਚ ਸਿਰਫ 9 ਸਾਲਾਂ ਦੀ ਇੱਕ ਜਿਹੜੀ ਆ ਜੀ ਉਹ ਲੜਕੀ ਰਹਿ ਗਈ ਆ। ਪਿੰਡ ਖਿਆਲਾ ਕਲਾਂ ਦਾ ਜਿਹੜਾ ਵਾਸੀ ਸੀਗਾ ਜਗਵੀਰ ਸਿੰਘ ਪੈਣੀ, ਇਹ ਜ਼ਿਆਦੀ ਦਾਰੂ ਪੀਣ ਦਾ ਆਦੀ ਸੀਗਾ, ਜਿਹਦੇ ਕਰਕੇ ਅਕਸਰ ਜਿਹੜਾ ਜੀ ਉਹ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਸੀਗਾ, ਉਹਦਾ ਘਰਵਾਲੀ ਦੇ ਨਾਲ ਝਗੜਾ ਹੋਇਆ। ਉਦੋਂ ਬਾਅਦ ਉਹਨੇ ਆਪਣੇ ਲਾਇਸੈਂਸੀ ਪਿਸਤੌਲ ਦੇ ਨਾਲ ਜਿਹੜੀ ਆਪਣੀ ਪਤਨੀ ਸੀ 36 ਸਾਲਾਂ ਦੀ ਗੁਰਪ੍ਰੀਤ ਕੌਰ ਤੇ ਉਹਦਾ ਮੁੰਡਾ ਸਿਰਫ 11 ਮਹੀਨਿਆਂ ਦਾ ਹੈਰੀ ਜਿਹੜਾ ਸੀਗਾ ਉਹਨੂੰ ਗੋਲੀ ਮਾਰ ਦਿੱਤੀ। ਬਾਅਦ ਦੇ ਵਿੱਚ ਉਹਨੇ ਆਪਣੇ ਆਪ ਨੂੰ ਵੀ ਗੋਲੀ ਜਿਹੜੀ ਉਹ ਮਾਰ ਲਈ। ਗੁਰਪ੍ਰੀਤ ਕੌਰ ਦੀ ਤਾਂ ਮੌਕੇ ਤੇ ਮੌਤ ਹੋ ਗਈ। ਕੁਛ ਸਮੇਂ ਤੋਂ ਬਾਅਦ ਜਿਹੜਾ ਬੱਚਾ ਸੀਗਾ ਛੋਟਾ ਹੈਰੀ ਉਹਦੀ ਵੀ ਮੌਤ ਹੋ ਗਈ ਹੋਸਪਿਟਲ ਦੇ ਵਿੱਚ। ਜਿਹੜਾ ਜਗਵੀਰ ਸਿੰਘ ਟੈਣੀ ਆ ਉਹ ਲੁਧਿਆਣੇ ਦੇ ਇੱਕ ਹੋਸਪਿਟਲ ਦੇ ਵਿੱਚ ਜਿਹੜਾ ਜੀ ਉਹ ਉਹਨੂੰ ਦਾਖਲ ਕਰਵਾਇਆ ਗਿਆ ਸੀਗਾ। ਹਾਲਾਂਕਿ ਇਹ ਖਬਰ ਜਿਹੜੀ ਆ ਗਈ ਕਿ ਉਹਦੀ ਵੀ ਮੌਤ ਹੋ ਗਈ ਆ, ਪਰ ਪਰਿਵਾਰ ਜਿਹੜਾ ਜੀ ਇਹਦੀ ਅਜੇ ਪੁਸ਼ਟੀ ਨਹੀਂ ਕਰ ਰਿਹਾ। ਜਿਹੜਾ ਤੁਸੀਂ ਕਹਿ ਲਓ ਕਿ ਇਹ ਲੋੜੋਂ ਵੱਧ ਨਸ਼ੇ, ਲੋੜ ਤੋਂ ਵੱਧ ਜਿਹੜਾ ਜੀ ਲੋਕਾਂ ਦਾ ਇਹਦੇ ਵਿੱਚ ਫਸ ਜਾਣਾ, ਤੇ ਇੱਕ ਕਾਰਨ ਜਿਹੜਾ ਇਹਦੇ ਵਿੱਚ ਲਾਇਸੈਂਸੀ ਹਥਿਆਰ ਹੈ ਉਹਨਾਂ ਲੋਕਾਂ ਦੇ ਕੋਲੇ ਆ ਜਾਣੇ ਜਿਹਨਾਂ ਦੇ ਕੋਲੇ ਪੇਸ਼ੈਂਸ ਨਾਂ ਦੀ ਕੋਈ ਚੀਜ਼ ਨਹੀਂ, ਕਿਉਂਕਿ ਪਿਛਲੀ ਸਰਕਾਰ ਦੇ ਮੌਕੇ ਰਿਉੜੀਆਂ ਵਾਂਗ ਇਹ ਲਾਇਸੈਂਸ ਜਿਹੜੇ ਆ ਜੀ ਉਹ ਵੰਡੇ ਗਏ ਸੀਗੇ। ਇਹਦੇ ਵਿੱਚ ਚਾਹੇ ਉਹ ਟ੍ਰੇਨਿੰਗ ਹੈ ਚਾਹੇ ਉਂਝ ਹੈ, ਕੁਛ ਬੰਦੇ ਦਾ ਦੇਖਿਆ ਨਹੀਂ ਜਾਂਦਾ ਕਿ ਕਿਹਨੂੰ ਇਹ ਲਾਇਸੈਂਸ ਦੇਣਾ, ਕਿਹਨੂੰ ਇਹ ਲਾਇਸੈਂਸ ਜਿਹੜਾ ਜੀ ਉਹ ਨਹੀਂ ਦੇਣਾ। ਅਕਸਰ ਜਿਹਨਾਂ ਨੂੰ ਨਹੀਂ ਚਾਹੀਦਾ ਉਹਨਾਂ ਨੂੰ ਇਹ ਲਾਇਸੈਂਸ ਜਿਹੜੇ ਆ ਉਹ ਮਿਲ ਜਾਂਦੇ ਆ, ਜਿਹਦੇ ਕਰਕੇ ਇਹ ਜਿਹੜੀ ਜੀ ਉਹ ਮੁਸ਼ਕਲ ਪੈਦਾ ਹੁੰਦੀ ਆ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਜਿਹੜਾ ਜੀ ਇੱਕ ਜਿਹੜਾ ਕਰਤਾਰਪੁਰ ਲਾਂਘੇ ਵਾਲਾ ਮਸਲਾ ਉਹ ਜਿਸ ਪੱਧਰ ਦੇ ਉੱਤੇ ਉਭਾਰ ਦਿੱਤਾ, ਉਹਨਾਂ ਦੀ ਇਸ ਪੱਖੋਂ ਤੁਸੀਂ ਕਹਿ ਲਓ ਕਿ ਕਾਫੀ ਉਹਨਾਂ ਦੀ ਬੱਲੇ ਬੱਲੇ ਜਿਹੜੀ ਆ ਜੀ ਉਹ ਹੋਈ ਆ। ਔਰ ਜੇ ਇਹ ਖੁੱਲਦਾ ਲਾਂਘਾ ਤੇ ਬਿਨਾਂ ਕਿਸੇ ਸ਼ੱਕ ਦੇ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਇਹਦਾ ਕ੍ਰੈਡਿਟ ਵੀ ਜਿਹੜਾ ਜੀ ਉਹ ਮਿਲਣਾ ਚਾਹੀਦਾ। ਬੇਸ਼ੱਕ ਲੰਮੇ ਸਮੇਂ ਤੋਂ ਕਈ ਇਹਦੇ ਤੇ ਕੋਸ਼ਿਸ਼ਾਂ ਕਰਦੇ ਰਹੇ ਆ, ਪਰ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਨਵੇਂ ਬਣੇ ਪ੍ਰਧਾਨ ਮੰਤਰੀ ਦੇ ਸਹੁੰ ਚੁੱਕ ਸਮਾਗਮ ਦੇ ਉੱਤੇ ਜਾਣਾ, ਉਹਨਾਂ ਦੀ ਉਹ ਫੇਰੀ ਤੇ ਉੱਥੇ ਫੌਜ ਦੇ ਮੁਖੀ ਦੇ ਵੱਲੋਂ ਜਿਹੜਾ ਇਸ਼ਾਰਾ ਕਰ ਦੇਣਾ ਤੇ ਹੁਣ ਉੱਥੋਂ ਦੇ ਮਿਨਿਸਟਰ ਦਾ ਜਿਹੜਾ ਜੀ ਬਿਆਨ ਆ ਜਾਣਾ ਵੀ ਅਸੀਂ ਤਿਆਰ ਹੈ, ਨਿਰਸੰਦੇਹ ਉਹਨੇ ਇਸ ਕਰਤਾਰਪੁਰ ਦੇ ਲਾਂਘੇ ਨੂੰ ਜਿਹੜਾ ਇਹ ਕੋਰੀਡੋਰ ਹੈ ਇਹਨੂੰ ਇਸ ਵੇਲੇ ਪੂਰਾ ਜਿਹੜਾ ਜੀ ਉਹ ਪਖਾਇਆ ਹੋਇਆ। ਭਾਈਚਾਰਾ ਇਹ ਸੋਚਦਾ, ਸਿੱਖ ਭਾਈਚਾਰਾ ਵਿਸ਼ਵ ਦੇ ਵਿੱਚ ਬੈਠਾ ਹੋਇਆ ਕਿ ਇਹ ਲਾਂਘਾ ਖੁੱਲਣਾ ਚਾਹੀਦਾ। ਬੇਸ਼ੱਕ ਇਹ ਗੁਰਪੁਰਬ ਦੇ ਮੌਕੇ ਦੇ ਉੱਤੇ ਜਿਹੜਾ ਅਗਲੇ ਸਾਲ 19 ਦੇ ਵਿੱਚ ਗੁਰੂ ਨਾਨਕ ਸਾਹਿਬ ਦਾ 550 ਸਾਲਾ ਆਊਗਾ, ਉਸ ਮੌਕੇ ਦੇ ਉੱਤੇ ਪਹਿਲਾਂ ਟੈਂਪਰੇਰੀ ਤੌਰ ਦੇ ਉੱਤੇ ਕਿਉਂ ਨਾ ਖੁੱਲੇ। ਪਾਕਿਸਤਾਨ ਨੇ ਤਾਂ ਇਹ ਕਹਿਤਾ ਕਿ ਵੀਜ਼ੇ ਦੀ ਲੋੜ ਨਹੀਂ ਪਊਗੀ, ਇੱਕ ਟਿਕਟ ਜਿਹੜੀ ਆ ਜੀ ਉਹ ਦਿੱਤੀ ਜਾਊਗੀ, ਉਹ ਲੈ ਕੇ ਕੋਈ ਵੀ ਇੱਥੇ ਜਿਹੜਾ ਜੀ ਦਰਸ਼ਨ ਕਰ ਸਕੂਗਾ। ਕਰਤਾਰਪੁਰ ਉਹ ਜਗ੍ਹਾ ਜਿੱਥੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਤੇ ਆਪਣੀ ਉਮਰ ਦਾ ਬਹੁਤ ਲੰਬਾ ਸਮਾਂ ਇੱਥੇ ਉਹ ਰਹੇ। ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਜਿਹੜਾ ਕਰਤਾਰਪੁਰ ਨੂੰ ਇਹ ਕੋਰੀਡੋਰ ਖੁੱਲਣ ਦੇ ਵਾਸਤੇ ਵਿਦੇਸ਼ ਮੰਤਰੀ ਸੈਂਟਰ ਦੇ ਜਿਹੜੇ ਨੇ ਸੁਸ਼ਮਾ ਸਵਰਾਜ ਹੋਰਾਂ ਦੇ ਦਖਲ ਦੀ ਮੰਗ ਕਰਦਿਆਂ ਉਹਨਾਂ ਨੂੰ ਚਿੱਠੀ ਲਿਖੀ ਹੈ। ਮੀਡੀਆ ਨੂੰ ਇਹਦੀ ਕਾਪੀ ਜਿਹੜੀ ਜਾਰੀ ਕੀਤੀ ਆ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵਿਦੇਸ਼ ਮੰਤਰੀ ਨੂੰ ਕਿਹਾ ਕਿ ਪਾਕਿਸਤਾਨ ਦੇ ਵੱਲੋਂ ਭਰੇ ਹਾਂ ਪੱਖੀ ਹੁੰਗਾਰੇ ਦਾ ਜਿਹੜਾ ਜੀ ਜਵਾਬ ਦੇ ਕੇ ਇਹਨੂੰ ਸਿਰੇ ਚਾੜ ਕੇ ਜਿਹੜੇ ਵੱਡੀ ਗਿਣਤੀ ਸਿੱਖ ਭਾਈਚਾਰਾ ਹੈ ਉਹਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਵੇ। ਉਹਨਾਂ ਨੇ ਲਿਖਿਆ ਹੈ ਕਿ 1947 ਦੇ ਵਿੱਚ ਦੇਸ਼ ਦੀ ਵੰਡ ਦੇ ਮੌਕੇ ਨਾ ਸਿਰਫ ਭੂਗੋਲਿਕ, ਆਰਥਿਕ, ਭਾਵਨਾਤਮਕ ਤੇ ਸਮਾਜਿਕ ਮੁਸ਼ਕਲਾਂ ਪੇਸ਼ ਆਈਆਂ, ਬਲਕਿ ਜ਼ਿਆਦਾਤਰ ਇਤਿਹਾਸਕ ਗੁਰਦੁਆਰੇ ਜਿਹੜੇ ਸੀਗੇ ਉਹ ਪਾਕਿਸਤਾਨ ਦੇ ਵਿੱਚ ਰਹਿ ਗਏ। ਉਹਨਾਂ ਨੇ ਕਿਹਾ ਕਿ ਵੰਡ ਦੇ ਵੇਲੇ ਇੱਥੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਕਰਤਾਰਪੁਰ ਸਾਹਿਬ ਜਿਹੜਾ ਜੀ ਉਹ ਵਿਸ਼ੇਸ਼ ਮਹੱਤਤਾ ਰੱਖਦਾ ਹੈ, ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ 18 ਸਾਲ ਜਿਹੜਾ ਜੀ ਉਹ ਬਿਤਾਏ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕੇਂਦਰੀ ਮੰਤਰੀ ਨੂੰ, ਵਿਦੇਸ਼ ਮੰਤਰੀ ਨੂੰ ਲਿਖੀ ਆਪਣੀ ਚਿੱਠੀ ਦੇ ਵਿੱਚ ਇਹ ਗੱਲ ਆਖੀ ਹੈ ਕਿ ਉਹ ਭਾਰਤ ਦੇ ਡੇਰਾ ਬਾਬਾ ਨਾਨਕ ਖੇਤਰ ਦੇ
ਸਰਹੱਦ ਤੇ ਜਿਹੜੇ ਦੀ ਬਣੇ ਜਿਹੜੀ ਦੂਰਬੀਨ ਦੇ ਜ਼ਰੀਏ ਇਸ ਪਵਿੱਤਰ ਸਥਾਨ ਦੀ ਝਾਕੀ ਲਈ ਰੋਜ਼ ਸਰਹੱਦ ਦਾ ਦੌਰਾ ਜਿਹੜਾ ਉਹ ਕਰਦੇ ਨੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਸਰਕਾਰ ਨੇ ਇਸ ਗਲਿਆਰੇ ਦੀ ਮੰਗ ਪ੍ਰਤੀ ਚੰਗਾ ਰੁੱਖ ਜਿਹੜਾ ਉਹ ਅਪਣਾਇਆ। ਉਹਨਾਂ ਨੇ ਇਹ ਵੀ ਇਹਦੇ ਵਿੱਚ ਲਿਖਿਆ ਕਿ ਪਾਕਿਸਤਾਨ ਦੇ ਸੂਚਨਾ ਮੰਤਰੀ ਫਵਾਦ ਚੌਧਰੀ ਨੇ ਸਪਸ਼ਟ ਕਿਹਾ ਕਿ ਗਲਿਆਰੇ ਖੋਲ੍ਹੇ ਜਾਣਗੇ ਔਰ ਇਹਦੇ ਲਈ ਵੀਜ਼ੇ ਦੀ ਲੋੜ ਜਿਹੜੀ ਉਹ ਨਹੀਂ ਪਊਗੀ। ਜਿਸ ਦਿਨ ਦਾ ਇਹ ਬਿਆਨ ਆਇਆ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਟ੍ਰੋਲਿੰਗ ਤਾਂ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੋਈ ਬਿਆਨ ਜਿਹੜਾ ਪ੍ਰਧਾਨ ਮੰਤਰੀ, ਵਿਦੇਸ਼ ਮੰਤਰੀ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਵਿਚਲੀ ਸਰਕਾਰ ਉਹਦੇ ਵੱਲੋਂ ਜਿਹੜਾ ਉਹ ਨਹੀਂ ਆਇਆ, ਕਿਉਂਕਿ ਰੌਲਾ ਜਿਹੜਾ ਉਹ ਥੋੜਾ ਕਲਗੀ ਦਾ ਕਿ ਨਵਜੋਤ ਸਿੰਘ ਸਿੱਧੂ ਹੋਰੀ ਕਾਂਗਰਸ ਦੇ ਵਿੱਚ ਨੇ, ਕਾਂਗਰਸ ਦੀ ਸਰਕਾਰ ਦੇ ਉਹ ਮੰਤਰੀ ਨੇ, ਸ਼ਾਇਦ ਇਹ ਜਿਹੜਾ ਉਹ ਕਾਰਨ ਹੈ। ਪਰ ਕਿਉਂਕਿ ਚੋਣਾਂ ਆ ਰਹੀਆਂ ਨੇ, ਮੈਂ ਸ਼ੁਰੂ 'ਚ ਕਿਹਾ ਸੀਗਾ ਕਿ ਬਹੁਤ ਕੁਛ ਜਿਹੜਾ ਉਹ ਬਦਲੂਗਾ, ਹੁਣ ਵੇਖਣਾ ਹੋਊਗਾ ਕਿ ਚੋਣਾਂ ਦੇ ਵਿੱਚ ਸਮੁੱਚੇ ਭਾਈਚਾਰੇ ਦਾ ਜਿਹੜਾ ਉਹ ਧਿਆਨ ਰੱਖਦਿਆਂ ਹੋਇਆ ਕੇਂਦਰ ਦੀ ਸਰਕਾਰ ਇਹਦੇ ਉੱਤੇ ਕੋਈ ਫੈਸਲਾ ਲੈਂਦੀ ਹੈ, ਇਹ ਬੜਾ ਜਿਹੜਾ ਉਹ ਅਹਿਮ ਰਹੂਗਾ ਸਾਰਾ ਮਾਮਲਾ। ਤਰਨ ਤਾਰਨ ਦੇ ਵਿੱਚ ਇੱਕ ਹਾਦਸਾ ਜਿਹੜਾ ਉਹ ਵਾਪਰਿਆ, ਉੱਥੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀਗਾ ਔਰ ਇੱਕ ਸ਼ੱਕੀ ਹਾਲਤ ਦੇ ਵਿੱਚ ਤੇਜ਼ ਰਫ਼ਤਾਰ ਇਨੋਵਾ ਜਿਹੜੀ ਸੀਗੀ ਉਹ ਅਮਰਕੋਟ ਅੱਡੇ ਦੇ ਨੇੜੇ ਨਾਕੇ ਦੇ ਉੱਤੇ ਡਿਊਟੀ ਦੇ ਰਹੇ ਪੁਲਿਸ ਮੁਲਾਜ਼ਮਾਂ ਨੂੰ ਦਰੜ ਗਈ। ਐਕਚੁਲੀ ਇਹ ਕਿਹਾ ਜਾ ਰਿਹਾ ਕਿ ਟਾਰਚ ਦੇ ਨਾਲ ਇਹਨੂੰ ਰੁਕਣ ਦਾ ਜਿਹੜਾ ਉਹ ਇਸ਼ਾਰਾ ਕੀਤਾ, ਕੁਛ ਨਾ ਕੁਛ ਸ਼ੱਕੀ ਸੀਗਾ, ਜਿਹਦੇ ਕਰਕੇ ਇਹ ਗੱਡੀ ਚਲਾਉਣ ਵਾਲਾ ਜਿਹੜਾ ਇਨੋਵਾ ਗੱਡੀ ਸੀ ਉਹਨੇ ਰੋਕੀ ਨਹੀਂ, ਬਲਕਿ ਨਾਕੇ ਦੇ ਉੱਤੇ ਖੜੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਦੇ ਉੱਤੇ ਗੱਡੀ ਚਾੜ ਦਿੱਤੀ। ਇਹਦਾ ਜਿਹੜੀ ਜੀ ਤੇਜ਼ ਸੀਗੀ ਇਹ ਗੱਡੀ, ਇਹ 100 ਮੀਟਰ ਤੱਕ ਇਹ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਘਰੀਸਦੀ ਇਹ ਗੱਡੀ ਲੈ ਗਈ ਔਰ ਦੋ ਜਾਣੇ ਜਿਹੜੇ ਸੀਗੇ ਉਹ ਮਾਰੇ ਗਏ। ਹੌਲਦਾਰ ਇੰਦਰਜੀਤ ਸਿੰਘ 35 ਸਾਲਾਂ ਦਾ ਇਹ ਥੇ ਸਰਹਾਲੀ ਦਾ ਰਹਿਣ ਵਾਲਾ ਸੀਗਾ ਤੇ ਇੱਕ ਹੋਮਗਾਰਡ ਜਵਾਨ ਕੁਲਦੀਪ ਸਿੰਘ 50 ਸਾਲਾਂ ਦਾ ਖੇਮ ਕਰਨ ਦਾ ਰਹਿਣ ਵਾਲਾ ਸੀਗਾ। ਇਹ ਦੋਨੋਂ ਦੀ ਮੌਤ ਜਿਹੜੀ ਉਹ ਥਾਂ ਹੋ ਗਈ ਜਿਹੜੀ ਦੱਸੀ ਜਾਂਦੀ ਆ। ਇਹ ਜਿਹੜੇ ਹਲਕਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਜੱਦੀ ਪਿੰਡ ਮਹਿਮੂਦਪੁਰ ਵੱਲੋਂ ਗੱਡੀ ਜਿਹੜੀ ਉਹ ਆ ਰਹੀ ਸੀਗੀ, ਜਿਹਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ, ਪਰ ਇਹ ਜਿਹੜਾ ਸੀਗਾ ਰੁਕਿਆ ਨਾ। ਥੋੜੀ ਦੂਰ ਜਾ ਕੇ ਇਹਨੇ ਆਪਣੀ ਗੱਡੀ ਜਿਹੜੀ ਸੀ ਰੋਕਤੀ ਤੇ ਉੱਥੋਂ ਇਹ ਭੱਜ ਗਿਆ ਜੀ। ਇਹ ਕਿਹਾ ਜਾ ਰਿਹਾ ਕਿ ਨਸ਼ੇ ਦੇ ਵਿੱਚ ਸੀਗਾ ਇਹ ਜਿਹੜਾ ਵਿਅਕਤੀ, ਜਿਹਦੀ ਪਛਾਣ ਗੱਡੀ ਤੋਂ ਜਿਹੜੇ ਕਾਗਜ਼ ਨੇ ਉਹ ਤੋਂ ਮਿਲੇ ਆ, ਕਰਨਵੀਰ ਸਿੰਘ ਜਿਹੜੀ ਉਹ ਦੱਸੀ ਗਈ ਆ। ਹਾਲਾਂਕਿ ਜਿਹੜਾ ਉਹਦਾ ਇਹ ਦਾਅਵਾ ਕਰ ਰਿਹਾ ਇਹਦਾ ਮਾਲਕ ਕਿ ਉਹਦੀ ਗੱਡੀ ਜਿਹੜਾ ਉਸ ਟਾਈਮ ਡਰਾਈਵਰ ਚਲਾ ਰਿਹਾ ਸੀਗਾ, ਗੱਡੀ ਦੇ ਵਿੱਚੋਂ ਇਹ ਕੋਈ ਬੈਗ ਵੀ ਜਿਹੜਾ ਉਹ ਚੁੱਕ ਕੇ ਭੱਜਿਆ ਦੱਸੀਦਾ। ਹੁਣ ਬੈਗ ਦੇ ਵਿੱਚ ਕੀ ਸੀਗਾ ਬਿਨਾਂ ਕਿਸੇ ਸ਼ੱਕ ਤੇ ਕੋਈ ਸ਼ੱਕੀ ਚੀਜ਼ ਜਿਹੜੀ ਉਹ ਹੋਊਗੀ, ਜਿਹਦੇ ਕਰਕੇ ਉਹ ਲੈ ਕੇ ਜਿਹੜਾ ਭੱਜਿਆ ਤੇ ਦੋ ਜਾਨਾਂ ਜਿਹੜੀਆਂ ਸੀ ਉਹ ਵੀ ਲੈ ਗਿਆ ਡਾਕੇ ਦੇ ਉੱਤੇ ਜਿਹੜੇ ਖੜੇ ਸੀਗੇ। ਇਹ ਤਰਨ ਤਾਰਨ ਦੇ ਵਿੱਚ ਜਿਹੜਾ ਉਹ ਹਾਦਸਾ ਵਾਪਰਿਆ। ਬਾਦਲਾਂ ਨੇ ਜਿਹੜਾ ਸੀਗਾ ਅਬੋਹਰ ਦੇ ਵਿੱਚ ਰੈਲੀ ਕਰਕੇ ਮੌਜੂਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੂੰ ਵੰਗਾਰਿਆ। ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਵੀ ਇਸ ਰੈਲੀ ਨੂੰ ਜਿਹੜਾ ਉਹ ਸੰਬੋਧਨ ਕੀਤਾ ਤੇ ਇਹ ਗੱਲ ਜਿਹੜੀ ਆਖੀ ਕਿ ਜੇ ਜੁਰਤ ਹੈ, ਜੇ ਹਿੰਮਤ ਹੈ ਤੇ ਉਹਨਾਂ ਦੇ ਖਿਲਾਫ ਬੇਅਦਬੀਆਂ ਦਾ ਮਾਮਲਾ ਦਰਜ ਕਰਕੇ ਵਿਖਾਵੇ ਪੰਜਾਬ ਦੀ ਸਰਕਾਰ। ਚਾਰ ਪਾਸਿਆਂ ਤੋਂ ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਘਿਰੇ ਬਾਦਲਾਂ ਨੇ ਇਹ ਜਿਹੜੀ ਰੈਲੀ ਸੀ ਉਹ ਕਰਕੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਮਗਰ ਅਜੇ ਵੀ ਪੰਜਾਬ ਦੇ ਲੋਕ ਜਿਹੜੇ ਉਹ ਹੈਗੇ ਆ। ਇਹ ਕਿਹਾ ਜਾ ਰਿਹਾ ਕਿ ਇਸ ਰੈਲੀ ਦੇ ਇਕੱਠ ਦੇ ਵਾਸਤੇ ਸਰਸੇ ਵਾਲਿਆਂ ਨੂੰ ਵੀ ਤਰਲਾ ਮਾਰਿਆ ਗਿਆ ਕਿ ਤੁਹਾਡੇ ਕਰਕੇ ਸਾਡੇ ਹਾਲਾਤ ਜਿਹੜੇ ਹੋਏ ਆ, ਕਮ ਸੇ ਕਮ ਰੈਲੀ ਤਾਂ ਭਰੋ। ਰੈਲੀ ਦੇ ਵਿੱਚ ਜਿਹੜੇ ਸੀ ਜਿਹੋ ਜਿਹੇ ਲੋਕ ਸ਼ਾਮਿਲ ਹੋਏ ਉੱਥੋਂ ਇਹ ਲੱਗ ਰਿਹਾ ਸੀਗਾ ਕਿ ਸਰਸੇ ਵਾਲੇ ਨੇ ਜਿਹੜੀ ਉਹਦੇ ਡੇਰੇ ਨੇ ਪੂਰੀ ਮਦਦ ਇਸ ਰੈਲੀ ਦੇ ਵਿੱਚ ਇਕੱਠ ਦੇ ਵਾਸਤੇ ਜਿਹੜੀ ਉਹ ਕੀਤੀ ਆ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਰਾਜ ਸਭਾ ਮੈਂਬਰ ਨੇ ਉਹ ਇੱਕ ਜਿਹੜਾ ਫਸ ਗਏ ਕੰਟਰੋਵਰਸੀ ਦੇ ਵਿੱਚ, ਕਿਉਂਕਿ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਬਾਦਸ਼ਾਹ ਦਰਵੇਸ਼ ਕਹਿ ਦਿੱਤਾ, ਜਿਹੜਾ ਕਿ 10ਵੇਂ ਪਾਤਸ਼ਾਹ ਦੇ ਵਾਸਤੇ ਜਿਹੜਾ ਉਹ ਵਰਤਿਆ ਜਾਂਦਾ। ਬਾਅਦ ਦੇ ਵਿੱਚ ਜਿਹੜਾ ਬੇਸ਼ੱਕ ਉਹ ਮਾਫ਼ੀ ਮੰਗਦੇ ਰਹੇ ਪਰ ਜ਼ਬਾਨ ਦੇ ਵਿੱਚ ਉਹ ਲਫ਼ਜ਼ ਤਾਂ ਜਿਹੜਾ ਉਹ ਨਿਕਲ ਗਿਆ। ਉਹ ਕੰਟਰੋਵਰਸੀ ਜਿਹੜੀ ਆਪਣੀ ਜਗ੍ਹਾ ਦੇ ਉੱਤੇ ਚੱਲੀ ਜਾਂਦੀ ਆ। ਜਿਹੜੇ ਸੀਨੀਅਰ ਲੀਡਰਸ਼ਿਪ ਹੈ ਜਿਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖਵਾ, ਇਹ ਜਿਹੜੇ ਆਗੂ ਸੀਗੇ ਉਹ ਇਸ ਰੈਲੀ ਦੇ ਵਿੱਚ ਨਜ਼ਰ ਜਿਹੜਾ ਉਹ ਨਹੀਂ ਆਏ।
ਓਲ ਖੋਲ ਰੈਲੀ ਜਿਹੜੀ ਸੀਗੀ ਜੀ, ਇਹ ਅਨਾਜ ਮੰਡੀ ਦੇ ਵਿੱਚ ਅਬੋਹਰ ਦੇ ਵਿੱਚ ਕੀਤੀ ਗਈ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਜੇ ਬੇਅਦਬੀ ਦੇ ਮੁੱਦੇ ਦੇ ਉੱਤੇ ਉਹਨਾਂ ਦੇ ਖਿਲਾਫ਼ ਲਾਏ ਗਏ ਦੋਸ਼ਾਂ ਦੇ ਵਿੱਚ ਥੋੜ੍ਹੀ ਬਹੁਤੀ ਵੀ ਸੱਚਾਈ ਹੈ ਤਾਂ ਉਹ ਅਦਾਲਤ ਦੇ ਵਿੱਚ ਉਹਨਾਂ ਦੇ ਖਿਲਾਫ਼ ਕੇਸ ਚਲਾਉਣ ਦੀ ਹਿੰਮਤ ਵਿਖਾਉਣ। ਉਹੀ ਬਲੂ ਸਟਾਰ ਵਾਲਾ ਜਿਹੜਾ ਜੀ ਮਾਮਲਾ ਫਿਰ ਉਭਾਰਿਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਕਾਂਗਰਸ ਨੇ ਕੀਤੀ ਆ, ਸਾਕਾ ਨੀਲਾ ਤਾਰਾ ਜਿਹੜਾ ਸੀਗਾ ਜੀ ਉਹ ਕਰਕੇ। ਗੋਲੀ ਕਿਹਨੇ ਚਲਾਈ ਇਸ ਮੁੱਦੇ ਦੇ ਉੱਤੇ? ਨਾ ਤਾਂ ਜਿਹੜੇ ਜੀ ਡਿਪਟੀ ਮੁੱਖ ਮੰਤਰੀ ਬੋਲੇ ਸਾਬਕਾ, ਤੇ ਨਾ ਸਾਬਕਾ ਮੁੱਖ ਮੰਤਰੀ ਜਿਹੜੇ ਸੀ ਉਹ ਬੋਲੇ ਕਿ ਇਹਦੇ ਵਿੱਚ ਸੱਚਾਈ ਕੀ ਹੈ, ਕਿ ਡੀਜੀਪੀ ਦੇ ਨਾਲ ਗੱਲ ਕਿਹਨੇ ਕੀਤੀ ਤੇ ਕੀ ਗੱਲ ਜਿਹੜੀ ਉਹ ਕੀਤੀ। ਹਾਲਾਂਕਿ ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਸੁਨੀਲ ਜਾਖੜ ਹੋਰੀ, ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਇਹ ਕਹਿ ਦਿੱਤਾ ਕੱਲ੍ਹ ਤਰਨ ਤਾਰਨ ਦੇ ਵਿੱਚ ਕਿ ਅਸਲ ਦੇ ਵਿੱਚ ਜਿਹੜੀ ਫੋਨ ਦੇ ਉੱਤੇ ਗੱਲ ਸੀ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ ਸੀ ਤੇ ਦਿਸ਼ਾ ਨਿਰਦੇਸ਼ ਉਹਨਾਂ ਨੇ ਦਿੱਤੇ ਸੀ, ਨਾ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ। ਉਹਨਾਂ ਨੇ ਕਿਹਾ ਕਿ ਗ੍ਰਹਿ ਮੰਤਰੀ ਉਹ ਸੀ, ਮੁੱਖ ਮੰਤਰੀ ਦਾ ਫੋਨ ਜਿਹੜਾ ਜੀ ਉਹਨਾਂ ਨੇ ਆਂਸਰ ਕੀਤਾ ਸੀਗਾ। ਇਹ ਗੱਲ ਜਿਹੜੀ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਜਿਹੜੀ ਜੀ ਉਹ ਕਹਿ ਦਿੱਤੀ। ਇਸ ਰੈਲੀ ਦੀ ਇੱਕ ਗੱਲ ਜਿਹੜੀ ਹੋਰ ਵੀ ਰਹੀ ਕਿ ਜਿਹੜੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ ਉਹਨਾਂ ਦੀ ਭਾਸ਼ਾ ਜਿਹੜੀ ਸੀਗੀ ਜੀ ਉਹ ਕਿਹਾ ਜਾ ਸਕਦਾ ਕਿ ਅਕਾਲੀ ਦਲ ਦਾ ਜਿਹੜਾ ਜੀ ਪ੍ਰਧਾਨ ਹੋਵੇ ਕਿਸੇ ਸਿਆਸੀ ਪਾਰਟੀ ਦਾ, ਇਸ ਨੀਵੇਂ ਪੱਧਰ ਦੀ ਜਿਹੜੀ ਉਹਨਾਂ ਨੇ ਭਾਸ਼ਾ ਉੱਥੇ ਵਰਤੀ ਜਿਹੜੀ ਕਿ ਜਿਸ ਤੋਂ ਕਿਸੇ ਵੀ ਤਰੀਕੇ ਨਾਲ ਗੁਰੇਜ਼ ਜਿਹੜਾ ਜੀ ਉਹ ਹੋਣਾ ਚਾਹੀਦਾ। ਦੂਜੇ ਪਾਸੇ ਜਿਹੜੀਆਂ ਰਿਪੋਰਟਾਂ ਨੇ ਉਹ ਇਹ ਕਹਿੰਦੀਆਂ ਨੇ ਕਿ ਪੰਜਾਬ ਦੀ ਰਾਜਨੀਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ, ਬਹਿਬਲ ਕਲਾਂ, ਕੋਟ ਕਪੂਰਾ ਗੋਲੀ ਕਾਂਡ ਦਾ ਸਪਸ਼ਟ ਪਰਛਾਵਾਂ ਜਿਹੜਾ ਜੀ ਉਹ ਦੇਖਿਆ ਜਾ ਸਕਦਾ। ਸਭ ਤੋਂ ਜ਼ਿਆਦਾ ਮਾਰ ਤੇ ਸਭ ਤੋਂ ਜ਼ਿਆਦਾ ਸੇਕ ਅਕਾਲੀ ਦਲ ਨੂੰ ਝੱਲਣਾ ਪੈ ਰਿਹਾ। ਸੱਤਾਹੀਣ ਹੋਣ ਤੋਂ ਬਾਅਦ ਅਕਾਲੀਆਂ ਨੂੰ ਲੱਗਦਾ ਸੀਗਾ ਕਿ ਬਰਗਾੜੀ ਦਾ ਬੇਅਦਬੀ ਮਾਮਲਾ ਤੇ ਗੋਲੀ ਕਾਂਡ ਦੀਆਂ ਘਟਨਾਵਾਂ, ਹੁਣ ਮੌਕੇ ਦੀ ਹਕੂਮਤ ਨੇ ਉਹਨੇ ਜੂਝਣਾ। ਅਕਾਲੀ ਖੁਦ ਨੂੰ ਸੁਰਖਰੂ ਸਮਝੀ ਬੈਠੇ ਸੀ ਪਰ ਸੱਤਾ ਤਬਦੀਲੀ ਤੋਂ ਬਾਅਦ ਮਾਮਲਾ ਠੰਡੇ ਹੋਣ ਦੀ ਥਾਂ ਦੇ ਉੱਤੇ ਜ਼ਿਆਦਾ ਭਖਦਾ ਮੁੱਦਾ ਜਿਹੜਾ ਜੀ ਉਹ ਬਣ ਗਿਆ। ਸਿਆਸੀ ਪਾਰਟੀਆਂ ਨੇ ਰੋਟੀਆਂ ਸੇਕਣੀਆਂ ਸ਼ੁਰੂ ਕੀਤੀਆਂ ਨੇ। ਵਿਧਾਨ ਸਭਾ ਦੇ ਵਿੱਚ ਪੇਸ਼ ਹੋਈ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਜਾਂਚ ਰਿਪੋਰਟ ਬੈਸਟ ਭੱਜਣਾ ਅਕਾਲੀ ਦਲ ਨੂੰ ਪੁੱਠਾ ਪੈ ਗਿਆ। ਬਰਗਾੜੀ ਪੰਜਾਬ ਦੇ ਸਿਆਸੀ ਨਕਸ਼ੇ ਤੇ ਇੱਕ ਏਦਾਂ ਦੇ ਪਿੰਡ ਵਜੋਂ ਉੱਭਰ ਕੇ ਸਾਹਮਣੇ ਆਉਣ ਲੱਗਾ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰਨਾਂ ਸਿੱਖ ਸੰਸਥਾਵਾਂ ਦਾ ਕੰਟਰੋਲ ਕਰਦੀ ਆ ਰਹੀ ਪੰਥਕ ਅਗਵਾਉਂਦੀ ਪਾਰਟੀ ਲਈ ਡਰਾਉਣਾ ਬਣਦਾ ਜਾ ਰਿਹਾ। ਪੰਥਕ ਧਿਰਾਂ ਦੇ ਵੱਲੋਂ ਬਰਗਾੜੀ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਲਾਇਆ ਮੋਰਚਾ, ਭਾਵੇਂ ਕਿਸੇ ਪਾਰਟੀ ਨੂੰ ਫਾਇਦਾ ਦੇਵੇ ਜਾਂ ਨਾ ਦੇਵੇ ਪਰ ਅਕਾਲੀਆਂ ਦੀ ਸਿਆਸੀ ਬੇੜੀ ਦੇ ਵਿੱਚ ਵੱਟੇ ਪਾਉਣ ਦਾ ਕੰਮ ਕਰ ਰਿਹਾ। ਧਾਰਮਿਕ ਭਾਵਨਾਵਾਂ ਨਾਲ ਜੁੜਿਆ ਮੁੱਦਾ ਅਕਾਲੀਆਂ ਦੀ ਡਾਵਾਂਡੋਲ ਕਿਸ਼ਤੀ ਮੂਹਰੇ ਤੂਫਾਨ ਬਣਿਆ ਖੜਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੀੜਾ ਇਹ ਸਮਝੀ ਜਿਹੜੀ ਉਹ ਜਾ ਸਕਦੀ ਹੈ। ਛੋਟੇ ਬਾਦਲ ਇੰਨੀ ਦਿਨੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦਾ ਰਾਗ ਕੁਛ ਜ਼ਿਆਦਾ ਅਲਾਪ ਰਹੇ ਆ ਔਰ ਸਿਆਸੀ ਜਿਹੜੇ ਚੀਰ ਫਾੜ ਕਰਨ ਵਾਲੇ ਆ ਜੀ ਉਹ ਇਹ ਕਹਿੰਦੇ ਆ ਕਿ ਬਰਗਾੜੀ ਮੋਰਚਾ ਅਕਾਲੀਆਂ ਦੀ ਸਿਆਸਤ ਤੇ ਭਾਰੂ ਜਿਹੜਾ ਜੀ ਉਹ ਪੈ ਰਿਹਾ। ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਵਾਪਰੀਆਂ ਘਟਨਾਵਾਂ ਦੇ ਵਾਸਤੇ 1 ਜੂਨ ਤੋਂ ਸ਼ੁਰੂ ਕੀਤੇ ਗਏ ਬਰਗਾੜੀ ਦੇ ਵਿੱਚ ਇਸ ਮੋਰਚੇ ਨੂੰ 100 ਦਿਨ ਜਿਹੜਾ ਜੀ ਉਹ ਪੂਰਾ ਹੋ ਗਿਆ। ਲੋਕਾਂ ਦੀ ਗਿਣਤੀ ਜਿਹੜੀ ਆ ਜੀ ਇੱਥੇ ਬਿਨਾਂ ਕਿਸੇ ਸ਼ੱਕ ਦੇ ਰੋਜ਼ ਜਿਹੜੀ ਉਹ ਵੱਧਦੀ ਜਾ ਰਹੀ ਹੈ। ਪੁਲਿਸ ਨੇ ਇੱਥੇ ਸੁਰੱਖਿਆ ਜਿਹੜੀ ਆ ਜੀ ਉਹ ਵਧਾਈ ਆ। ਅਕਾਲੀ ਦਲ ਕਹਿੰਦਾ ਕਿ ਇੱਥੇ ਲੋਕ ਜਿਹੜੇ ਆ ਜੀ ਉਹ ਗੁੰਮਰਾਹ ਹੋ ਰਹੇ ਨੇ ਪਰ ਇੱਥੇ ਜਿਹੜਾ ਜੀ ਰਸਦ ਦੇ ਨਾਲ ਲੋਕ ਜਿਹੜਾ ਜੀ ਉਹ ਪਹੁੰਚ ਰਹੇ ਆ। ਜਿਹੜਾ ਉੱਥੇ ਆ ਰਿਹਾ ਉਹ ਕੁਛ ਨਾ ਕੁਛ ਲਿਆ ਰਿਹਾ ਨਾਲ, ਚਾਹੇ ਆਟਾ ਹੈ, ਚਾਹੇ ਉਹ ਦਾਲਾਂ ਨੇ, ਚਾਹੇ ਉਹ ਸਬਜ਼ੀਆਂ ਨੇ। ਇਹ ਇੱਕ ਜਿਹੜੀ ਆ ਨਾ ਜੀ ਇਹ ਚੀਜ਼ ਕਿਤੇ ਨਾ ਕਿਤੇ ਅਕਾਲੀ ਦਲ ਦੀ ਫਿਕਰਮੰਦੀ ਜਿਹੜੀ ਆ ਜੀ ਉਹ ਵਧਾ ਰਹੀ ਹੈ ਕਿ ਡੇ ਬਾਈ ਡੇ ਉਹਨਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਇਹ 15-20 ਦਿਨ ਮਹੀਨੇ ਬਾਅਦ ਜਿਹੜਾ ਜੀ ਉੱਠ ਜੂਗਾ। 100 ਦਿਨ ਪੂਰੇ ਹੋਣ ਤੋਂ ਬਾਅਦ ਇਹ ਹੋਰ ਜ਼ਿਆਦਾ ਜਿਹੜਾ ਜੀ ਇੱਕ ਟਾਈਪ ਦੇ ਨਾਲ ਪ੍ਰਚੰਡ ਜਿਹੜਾ ਜੀ ਉਹ ਹੋ ਰਿਹਾ, ਜਿਹਨੇ ਬਿਨਾਂ ਕਿਸੇ ਸ਼ੱਕ ਦੇ ਫਿਕਰਮੰਦੀ ਜਿਹੜੀ ਆ ਜੀ ਉਹ ਅਕਾਲੀ ਦਲ ਦੀ ਖਾਸ ਤੌਰ ਦੇ ਉੱਤੇ ਵਧਾਈ ਹੋਈ ਹੈ। ਕਿਉਂਕਿ ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੋ ਰਹੀਆਂ ਆਪਹੁਦਰੀਆਂ, ਅਕਾਲ ਤਖ਼ਤ ਦੇ ਜਥੇਦਾਰ ਦੇ ਵੱਲੋਂ ਲਏ ਗਏ ਫੈਸਲੇ ਉਹ ਠੰਡਾ ਹੋਣ ਦਾ ਨਾਮ ਨਹੀਂ ਲੈ ਰਹੇ, ਬਲਕਿ ਉਹ ਉਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਖੁੰਡ ਚਰਚਾ ਜਿਹੜੀ ਵੀ ਉਹ ਬਣਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਕਰਜ਼ੇ ਦੇ ਬੋਝ ਕਰਕੇ ਕਿਸਾਨ ਤੇ ਮਜ਼ਦੂਰ ਖੁਦਕੁਸ਼ੀਆਂ ਦਾ ਰੁਝਾਨ ਜਿਹੜਾ ਜੀ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕੇਂਦਰ ਸਰਕਾਰ ਦੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਤੇ ਸੂਬਾ ਸਰਕਾਰ ਦੇ ਕਿਸਾਨਾਂ ਦੀ ਕਰਜ਼ਾ ਮਾਫ਼ੀ ਦੇ ਦਾਅਵਿਆਂ ਦੇ ਬਾਵਜੂਦ
ਕਿਸਾਨਾਂ ਦੇ ਅੰਦਰ ਬੇਆਸ ਜਿਹੜੇ ਆ ਜੀ ਉਹ ਉਸੇ ਤਰੀਕੇ ਨਾਲ ਜਾ ਰਹੀ ਹੈ। ਪੇਂਡੂ ਅਰਥਵਿਵਸਥਾ, ਸਿੱਖਿਆ, ਸਿਹਤ, ਜੀਵਨ ਦੇ ਸੋਭੇ ਦੇ ਵਿੱਚ ਆਈ ਜਿਹੜੀ ਗਿਰਾਵਟ ਹੈ ਉਹਦਾ ਕੋਈ ਪ੍ਰੋਗਰਾਮ ਦੇਣ ਦੀ ਥਾਂ ਮਾਮੂਲੀ ਛੋਟਾਂ ਦੇ ਐਲਾਨ ਇਸ ਵੱਡੇ ਵਰਗ ਦੇ ਵਾਸਤੇ ਵੱਡੀ ਮੁਸ਼ਕਲ ਜਿਹੜੇ ਆ ਜੀ ਉਹ ਬਣਦੇ ਜਾ ਰਹੇ ਨੇ। ਪੰਜਾਬ ਦੀਆਂ ਤਿੰਨ ਯੂਨੀਵਰਸਿਟੀਆਂ ਦੇ ਵੱਲੋਂ 2000 ਤੋਂ ਲੈ ਕੇ 2015-16 ਤੱਕ ਕੀਤੇ ਗਏ ਸਰਵੇਖਣਾਂ ਦੇ ਮੁਤਾਬਕ ਸੂਬੇ ਦੇ ਵਿੱਚ 16,606 ਕਿਸਾਨ ਤੇ ਮਜ਼ਦੂਰ ਖੁਦਕੁਸ਼ੀਆਂ ਕਰ ਚੁੱਕੇ ਆ। ਇਦੋਂ ਬਾਅਦ ਦੇ ਸਾਲਾਂ ਦੌਰਾਨ ਖੁਦਕੁਸ਼ੀਆਂ ਦੀ ਤਾਦਾਦ ਦੇ ਵਿੱਚ ਤੇਜ਼ੀ ਆਈ ਆ। ਬੈਂਕਾਂ ਦੇ ਜਿਹੜਾ ਜੀ ਇੱਕ ਜਮ੍ਹਾਂ ਘਟਾਓ ਦੇ ਅਨੁਸਾਰ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਰੁਪਈਏ ਦਾ ਕਰਜ਼ਾ। ਇਹਦਾ 20-25% ਤੱਕ ਸ਼ਾਹੂਕਾਰਾ ਕਰਜ਼ਾ ਹੋਣ ਦਾ ਜਿਹੜੀ ਜੀ ਉਹ ਕੈਲਕੂਲੇਸ਼ਨ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਕਿਸਾਨਾਂ ਦਾ ਸਮੁੱਚਾ ਕਰਜ਼ਾ ਮੁਆਫ ਕੀਤਾ ਜਾਊਗਾ। ਡਾਕਟਰ ਟੀ ਹੱਕ ਦੀ ਅਗਵਾਈ ਦੇ ਵਿੱਚ ਕਮੇਟੀ ਬਣਾਈ ਗਈ। ਰਿਪੋਰਟ ਦੇ ਵਿੱਚ ਛੋਟੇ ਤੇ ਦਰਮਿਆਨੇ ਕਿਸਾਨਾਂ ਦਾ 2,00,000 ਰੁਪਈਏ ਤੱਕ ਦਾ ਕਰਜ਼ਾ ਮੁਆਫ ਕਰਨ ਦੀ ਸਿਫਾਰਿਸ਼ ਕੀਤੀ ਗਈ। ਇਦੋਂ ਇਲਾਵਾ ਸਾਰੇ ਕਿਸਾਨਾਂ ਦੇ ਕਰਜ਼ੇ ਦਾ 1 ਸਾਲ ਦਾ ਵਿਆਜ ਮੁਆਫ ਕਰਨ ਦੀ ਸਿਫਾਰਿਸ਼ ਕੀਤੀ ਗਈ। ਜੂਨ 2017 ਨੂੰ ਵਿਧਾਨ ਸਭਾ ਦੇ ਵਿੱਚ ਐਲਾਨ ਕੀਤਾ ਮੁੱਖ ਮੰਤਰੀ ਨੇ ਕਿ 2,00,000 ਤੱਕ ਦਾ ਕਰਜ਼ਾ ਤੇ ਖੁਦਕੁਸ਼ੀ ਪੀੜਤ ਪਰਿਵਾਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕੀਤਾ ਜਾਊਗਾ। ਕਿਸਾਨਾਂ ਦੇ ਕਰਜ਼ੇ ਦੀ ਮਾਫ਼ੀ ਦੀ ਰਫ਼ਤਾਰ ਸਹਿਕਾਰੀ ਬੈਂਕਾਂ ਤੋਂ ਅੱਗੇ ਨਹੀਂ ਤੁਰੀ। ਖੁਦਕੁਸ਼ੀ ਪੀੜਤ ਪਰਿਵਾਰਾਂ ਦੇ ਸਮੁੱਚੇ ਕਰਜ਼ੇ ਦੀ ਮਾਫ਼ੀ ਦੀ ਫਾਈਲ ਕਿਸੇ ਠੰਡੇ ਬਸਤੇ 'ਚ ਪੈ ਗਈ। ਪੰਜਾਬ ਸਰਕਾਰ ਨੇ 15 ਦੇ ਵਿੱਚ ਖੁਦਕੁਸ਼ੀ ਪੀੜਤ ਕਿਸਾਨਾਂ ਤੇ ਮਜ਼ਦੂਰਾਂ ਦੇ ਪਰਿਵਾਰਾਂ ਨੂੰ ਰਾਹਤ ਦੇਣ ਦੀ ਨੀਤੀ ਬਣਾਈ ਸੀ ਜਿਹਦੇ ਤਹਿਤ 2 ਤੇ ਮਗਰੋਂ 3,00,000 ਰੁਪਈਏ ਦੀ ਤੁਰੰਤ ਰਾਹਤ ਦੇਣ ਦਾ ਫੈਸਲਾ ਕੀਤਾ ਸੀਗਾ। ਇਹ ਪੈਸਾ ਜਿਹੜਾ ਸੀਗਾ ਡਿਪਟੀ ਕਮਿਸ਼ਨਰ, ਜ਼ਿਲ੍ਹਾ ਖੇਤੀਬਾੜੀ ਅਫਸਰ, SSP, ਸਿਵਲ ਸਰਜਨ ਤੇ ਪਿੰਡ ਦੇ ਸਰਪੰਚ ਦੇ ਉੱਤੇ ਆਧਾਰਿਤ ਕਮੇਟੀ ਵੱਲੋਂ ਕੇਸ ਪੜਤਾਲ ਕਰਕੇ ਦਿੱਤੀ ਜਾਂਦੀ ਹੈ ਜੀ। ਅਜੇ ਤੱਕ 1/3 ਪਰਿਵਾਰਾਂ ਨੂੰ 3,00,000 ਦੀ ਰਾਹਤ ਮਿਲੀ ਹੈ, ਜਦੋਂ ਕਿ ਬਾਕੀ ਸਾਲਾਂ ਤੋਂ ਸਰਕਾਰੀ ਦਫ਼ਤਰਾਂ ਦੇ ਚੱਕਰ ਜਿਹੜੇ ਜੀ ਉਹ ਕੱਢ ਰਹੇ ਆ। ਕੇਸ ਰੱਦ ਕਰਨ ਲਈ ਪੋਸਟਮਾਰਟਮ ਦੀ ਰਿਪੋਰਟ, ਪੁਲਿਸ ਰਿਪੋਰਟ, ਕਰਜ਼ੇ ਬਾਰੇ ਪੁਖਤਾ ਸਬੂਤ, ਪਿਓ ਦੇ ਸਿਰ ਕਰਜ਼ਾ ਤੇ ਪੁੱਤ ਦੀ ਖੁਦਕੁਸ਼ੀ ਕੀਤੇ ਜਾਣ ਨੂੰ ਕਰਜ਼ਾ ਕਾਰਨ ਨਾ ਮੰਨਣ ਦੀਆਂ ਬੇਲੋੜੀਆਂ ਬਿਨਾਂ ਸਿਰ ਪੈਰ ਦੀਆਂ ਦਲੀਲਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਸਭ ਤੋਂ ਵੱਧ ਕੇਸ ਖੇਤ ਮਜ਼ਦੂਰਾਂ ਦੇ ਰੱਦ ਹੋ ਰਹੇ ਆ, ਕਿਉਂਕਿ ਅਸਲ ਦੇ ਵਿੱਚ ਮਜ਼ਦੂਰਾਂ ਨੂੰ ਜਿਹੜਾ ਕਰਜ਼ਾ ਬਹੁਤ ਥੋੜਾ ਮਿਲਦਾ ਉਹਨਾਂ ਦੇ ਕੋਲੇ ਗਹਿਣੇ ਰੱਖਣ ਦੇ ਵਾਸਤੇ ਕੁਛ ਹੁੰਦਾ ਹੀ ਨੀਗਾ। ਨਿੱਜੀ ਕਰਜ਼ੇ ਦਾ ਉਹ ਸਬੂਤ ਕਿੱਥੋਂ ਲਿਆ ਕੇ ਦੇਣ? ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ ਉਹਨਾਂ ਨੂੰ ਪੋਸਟਮਾਰਟਮ ਥੋੜੀ ਸੁੱਝਦਾ, ਉਹਨਾਂ ਨੂੰ ਇਹ ਥੋੜੀ ਸੁੱਝਦਾ ਕਿ ਹੁਣ ਇਹਦੇ ਪੈਸੇ ਮਿਲਣਗੇ, ਬਲਕਿ ਉਹ ਪਰਿਵਾਰ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਹੱਲ ਜਾਂਦਾ ਔਰ ਨੇੜੇ ਤੇੜੇ ਵਾਲੇ ਜਿਹੜਾ ਵੀ ਤੁਰੰਤ ਸੰਸਕਾਰ ਵੱਲ ਨੂੰ ਤੁਰ ਪੈਂਦੇ ਆ। ਕੁਛ ਮਹੀਨਿਆਂ ਤੋਂ ਬਾਅਦ ਚੇਤਾ ਆਉਂਦਾ ਕਿ ਫਾਈਲਾਂ ਦੇ ਵਿੱਚ ਪੂਰੇ ਕਰਨ ਵਾਲੇ ਜਿਹੜੇ ਪੇਪਰ ਹੈ ਉਹ ਕਿੱਥੋਂ ਜਿਹੜੇ ਉਹ ਲਿਆਂਦੇ ਜਾਣ। ਇਹੀ ਜਿਹੜਾ ਸਵਾਲ ਹੈ ਉਹ ਕਿਸਾਨਾਂ ਦੇ ਕਰਜ਼ੇ ਜਿਹੜੇ ਆ ਉਹਨਾਂ ਨੂੰ ਕਿਸੇ ਪਾਸੇ ਜਿਹੜਾ ਉਹ ਲੱਗਣ ਨਹੀਂ ਦੇ ਰਿਹਾ, ਕਿਉਂਕਿ ਉਹਨਾਂ ਤੱਕ ਇਹ ਪਹੁੰਚ ਹੀ ਨਹੀਂ ਜਿਹੜਾ ਦੀ ਰਿਹਾ। ਤੇ ਜਾਂਦੇ ਜਾਂਦੇ ਮੁੱਖ ਮੰਤਰੀ ਹੋਰਾਂ ਦੇ ਜੱਦੀ ਪਿੰਡ ਦੇ ਵੱਲੋਂ ਜਾਣੇ ਜਾਂਦੇ ਮਹਿਰਾਜ ਦੇ ਵਾਸੀਆਂ ਨੇ ਮੌਜੂਦਾ ਬਿਜਲੀ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਖਿਲਾਫ਼ ਜਿਹੜਾ ਜੀ ਉਹ ਮੋਰਚਾ ਖੋਲ੍ਹ ਦਿੱਤਾ ਹੈ। ਇਹ ਦੋਸ਼ ਲਾਇਆ ਗਿਆ ਮੌਜੂਦਾ ਮੰਤਰੀ ਦੇ ਉੱਤੇ ਕਿ ਉਹ ਮਹਿਰਾਜ ਵੱਲ ਕੋਈ ਧਿਆਨ ਨਹੀਂ ਦੇ ਰਹੇ। ਉਹਨਾਂ ਕਿਹਾ ਕਿ ਮਹਿਰਾਜ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ, ਪਿੰਡ ਦੀ 15,000 ਦੇ ਕਰੀਬ ਵੋਟ ਹੈ, 12 ਪੰਚਾਇਤਾਂ ਨੇ, ਪਿੰਡ ਦੇ ਵਿੱਚ 4 ਨਗਰ ਪੰਚਾਇਤਾਂ ਨੇ ਤੇ ਇਹ ਪਿੰਡ ਕਾਫੀ ਸਮੇਂ ਤੱਕ ਅਕਾਲੀਆਂ ਦਾ ਗੜ੍ਹ ਰਿਹਾ। ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ 2002 ਦੇ ਵਿੱਚ ਸਿਆਸਤ 'ਚ ਪੈਰ ਧਰਿਆ ਤਾਂ ਪਿੰਡ ਵਾਸੀਆਂ ਦਾ ਝੁਕਾਅ ਜਿਹੜਾ ਜੀ ਉਹ ਕਾਂਗਰਸ ਵੱਲ ਹੋ ਗਿਆ। 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਪਿੰਡ ਮਹਿਰਾਜ ਤੋਂ ਕੀਤੀ ਸੀ, ਕਾਂਗੜ ਨੂੰ ਜਿਤਾਉਣ ਦੀ ਅਪੀਲ ਕੀਤੀ ਸੀ। ਕਾਂਗੜ ਦੇ ਮੰਤਰੀ ਬਣਦੇ ਆ ਪਿੰਡ ਨੂੰ ਵਿਸਾਰ ਦਿੱਤਾ ਪਿੰਡ ਵਾਲੇ ਕਹਿੰਦੇ ਆ, ਔਰ ਇਹਦੇ ਵਿਕਾਸ ਵੱਲ ਕੋਈ ਠੋਸ ਉਪਰਾਲਾ ਜਿਹੜਾ ਜੀ ਉਹ ਨਹੀਂ ਕੀਤਾ। ਜਦੋਂ ਕਿ ਜਿਹੜੇ ਮੰਤਰੀ ਨੇ ਗੁਰਪ੍ਰੀਤ ਸਿੰਘ ਕਾਂਗੜ ਉਹ ਕਹਿੰਦੇ ਆ ਕਿ ਮਹਿਰਾਜ ਪਿੰਡ ਨੂੰ ਨਗਰ ਪੰਚਾਇਤ ਐਲਾਨਿਆ ਗਿਆ ਤੇ ਇਹ ਪਿੰਡ ਸ਼ਹਿਰੀ ਖੇਤਰ ਦੇ ਵਿੱਚ ਹੋਣ ਕਰਕੇ ਕਮੇਟੀ 'ਚ ਆਉਂਦਾ, ਇਹਦੇ ਲਈ ਇਹਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀਆਂ ਦੇ ਵਿੱਚ ਨਹੀਂ ਲਿਆਂਦਾ ਜਿਹੜਾ ਜੀ ਉਹ ਜਾ ਸਕਦਾ। ਉਹਨਾਂ ਦੇ ਪਿੰਡ ਕਾਂਗੜ ਤੋਂ ਇਲਾਵਾ ਮਲੂਕਾ, ਭਾਈ ਰੂਪਾ, ਕੋਠਾ ਗੁਰੂ ਵੀ ਨਗਰ ਪੰਚਾਇਤ ਅਧੀਨ ਨੇ। ਉਹਨਾਂ ਨੇ ਕਿਹਾ ਕਿ ਦੋਸ਼ ਲਾਉਣ ਵਾਲੇ ਇਸ ਗੱਲ ਤੋਂ ਅਣਜਾਣ ਨੇ, ਜਿਹਦੇ ਕਰਕੇ ਉਹ ਇਹ ਦੋਸ਼ ਇਸ ਤਰ੍ਹਾਂ ਦੇ ਜਿਹੜੇ ਜੀ ਉਹ ਲਾ ਰਹੇ। ਬਹੁਤ ਮਿਹਰਬਾਨੀ ਦਿਲਪ੍ਰੀਤ, ਥੈਂਕ ਯੂ ਵੈਰੀ ਮੱਚ। ਬਹੁਤ ਬਹੁਤ ਧੰਨਵਾਦ ਬਲਦੇਜ ਪੰਨੂ ਜੀ, ਸਤਿ ਸ਼੍ਰੀ ਅਕਾਲ ਜੀ। ਇਸ ਅਨ ਬਲਦੇਜ ਪੰਨੂ ਜੀ ਅੱਜ ਦੇ ਪ੍ਰੋਗਰਾਮ ਖਬਰ ਤੇ ਨਜ਼ਰ, ਤੇ ਇਦਾਂ ਹੀ ਅਸੀਂ ਲੈਂਦੇ ਹਾਂ ਇਜਾਜ਼ਤ, ਕੱਲ ਨੂੰ ਮਿਲਦੇ ਹਾਂ ਜੀ, ਤੇ ਸੁਣਦੇ ਰਹੋ ਪੰਜਾਬੀ ਰੇਡੀਓ USA।